सत श्री अकाल जी, तुसी देख रहे हो साडा पंजाब कनेडा टीवी। मेरे वालों जानी मनप्रीत गरेवाल वालों तुहाडा सब का स्वागत है जी। एक बार फिर असी बाबा फरीद की धरती ते पहुंचे हाँ, फरीदकोट शहर, जिथे कि रैसलिंग का गढ़ मने जाण वाले फरीदकोट शहर दे विच इत्थे असी अज पहुंचे हाँ। बाबा फरीद रैसलिंग सेंटर दे विच तुहाडी गलबात करवाउने आ इत्थों दे कोचिस दे नाल और प्लेयरां दे नाल, जिहड़े पहलवान जिहड़े मल इत्थे खून पसीना एक करदे आ, मेहनत करदे आ, उन्हां नाल गलबात करांगे भी कौन कौन कदों ते किथे इस जिहड़े सेंटर दे नाल जुड़े हुए ने। हाँ जी, हाँ जी बेटे, की हाल चाल? की नाम है तुहाडा? अर्शदीप सिंह। अर्शदीप, किन्नी देर तो तुसी इस सेंटर दे नाल जुड़े हो? मैं 2012 तो 10 साल हो गए जी। केड़े वेट कैटेगरी च खेलदे हो तुसी? 92 92 ग्रीक रोमन च। इस तो बाद, हाँ जी बेटे, की नाम है राजा तुहाडा? प्रदीप सिंह। प्रदीप सिंह, प्रदीप तुसी केड़ी कैटेगरी च खेलदे हो? 110 केजी। 110 केजी दे विच किन्नी देर तो इस सेंटर दे नाल जुड़े हो तुसी? 7 साल। की सिखिया अज तक इस सेंटर दे विचों की मिलिया? सारा कुछ इत्थे मिलिया जी, इत्थे शुरू कीता ते सारा कुछ इत्थे मिलिया। किन्नी एज दे सी जदों तुसी इत्थे आ गए सी? मैं 10 साल दा सी। 10 साल, मतलब छोटे बच्चियां तो लै के इत्थे जिहड़ी पनीरी आ, छोटे छोटे बच्चियां तो शुरुआत हो जांदी आ। उस तो बाद तुहाडा की नाम है? चित्तिक बिसोरिया। आप कहाँ से हो? मैं एमपी से हूँ। एमपी से हो आप? कितनी देर से आप यहाँ पे रेसलिंग सीख रहे हैं? मैं यहाँ पे 2016 में से सीख रहा हूँ रेसलिंग। 2016 में से? और कौन सी वेट कैटेगरी में आप पार्टिसिपेट कर? 67। आपका क्या अचीवमेंट, आपके क्या रिजल्ट आया है यहाँ से? यहाँ से मैं स्टेट लड़ा था, उसके अंदर सेकंड आया था। हाँ, और यहाँ पे थर्ड आया था मेले में। आपको क्या चेंज लग रही है वहाँ पे एमपी से, यहाँ से आप क्यों आए, यहाँ क्या है? यहाँ पे ग्रीकों की बहुत अच्छी ट्रेनिंग होती है, एमपी से ज़्यादा अच्छी होती है यहाँ पे। ओके, यहाँ आपको और फैसिलिटी, क्या क्या फैसिलिटी मिल रही है आपको यहाँ पे? रेजिडेंशियल आपको रहने के लिए अच्छा हॉस्टल है? हाँ, यहाँ पे रहने के लिए बहुत अच्छी व्यवस्था है, खाने की व्यवस्था अच्छी है। ओके, और कौन है जो अदर स्टेट? हाँ जी बेटे, तुहाडा की नाम है? सूर्या वैष्णो। सूर्या वैष्णो, तुसी कित्थों बेटे? राजस्थान। आप भी राजस्थान से हो? आप कितनी देर से यहाँ आए? मेरे को 1 साल हो गया। 1 साल हो गया, वेरी गुड। आप कौन सी कैटेगरी में, वेट कौन से वेट में आप फाइट करते हो? 44 में, वेरी गुड। आपको यहाँ आके क्या लग रहा है कि आपका टारगेट कोई आपने रखा हुआ है? ओलंपिक लगा जी। ओलंपिक्स, बहुत बड़े सुपने लेके ये छोटे छोटे बच्चे ये जिहड़े ने इस सेंटर दे नाल जुड़े हुए ने। इस सेंटर की देन आ जिहड़े इत्थों दे महान, जिहड़े बहुत अच्छे नामवार प्लेयर, जिन्हां दे विच्चों गुरविंदर सिंह संघा जी, ओलंपियन गुरविंदर सिंह संघा जी, मैं रिक्वेस्ट करदा कि एक बार उन्हां दी पिक लई जावे। और इस तो बाद हरप्रीत सिंह, हरप्रीत संधु, जिन्हों का भी एशिया के विचों लगातार जिहड़े मैडल आए हुए हैं। ये गुरविंदर सिंह के जिहड़े 2000 ओलंपिक्स के विच ओलंपिक हुई सी 2000 दे विच सिडनी दे विच, इको एक इंडिया नू रीप्रजेंट किया सी, इको एक जिहड़ा पहलवान सी ओह साडा इस अखाड़े तो जिहड़ा बिलोंग करदा सी। सो इन्हां पहलवानां दे नाल गल करन तो बाद आपां हुण चलदे हां कोच इंद्रजीत सिंह दे जिहड़े होस्टल दे विच, जिहड़े बाबा फरीद इंस्टीट्यूट दे होस्टल दे विच रहिंदे ने, उहनां नाल गलबात करदे आं। पुछांगे उहनां तों भी किस तरां दा जिहड़ा शेड्यूल इत्थे फॉलो हुंदा, की इत्थों दे टारगेट ने, किहड़े एम लै के उह बच्चिआं नूं इत्थे मेहनत करवाउंदे ने। आजो साडे नाल, चलदे आं भाई इंद्रजीत सिंह दे कोल जी। ਪਾਣੀ ਵਾਂਗ ਜਿਉ ਨਹੀਂ ਜਿੰਦੇ, ਪਾਣੀ ਵਾਂਗ ਵਹਾ, ਡਿੱਗਣ ਵੇਲੇ ਝਰਨਾ ਬਣਦਾ, ਤੁਰਨ ਵੇਲੇ ਦਰਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬ ਕੈਨੇਡਾ ਟੀਵੀ। ਅੱਜ ਸਾਡੀ ਪੂਰੀ ਦੀ ਪੂਰੀ ਟੀਮ ਪਹੁੰਚੀ ਹੋਈ ਆ ਫਰੀਦਕੋਟ ਸ਼ਹਿਰ, ਜਿੱਥੇ ਕਿ ਅਸੀਂ ਤੁਹਾਨੂੰ ਆਲਰੇਡੀ ਦਿਖਾ ਚੁੱਕੇ ਹਾਂ ਇੱਕ ਅਖਾੜੇ ਦੇ ਵਿੱਚ, ਜਿਹੜਾ ਬਾਬਾ ਫਰੀਦ ਦੇ ਨਾਮ ਨਾਲ ਜਾਣਿਆ ਜਾਣ ਵਾਲਾ ਇਹ ਅਖਾੜਾ, ਕੁਸ਼ਤੀ ਦਾ ਅਖਾੜਾ ਜਿਹੜਾ। ਉੱਥੇ ਬਹੁਤ ਸਾਰੇ ਬੱਚਿਆਂ ਦੇ ਨਾਲ ਅਸੀਂ ਆਲਰੇਡੀ ਇੰਟਰੋਡਕਸ਼ਨ ਕਰ ਚੁੱਕੇ ਹਾਂ। ਉਸ ਤੋਂ ਬਾਅਦ ਉੱਥੇ ਜਿਹੜੇ ਕੋਚ ਐਜ਼ ਏ ਗਾਈਡ ਜਿਹੜੇ ਉਹਨਾਂ ਨੂੰ ਕੋਚਿੰਗ ਦਿੰਦੇ ਨੇ, ਬਾਈ ਇੰਦਰਜੀਤ ਸਿੰਘ ਜੀ,
आ जाओ थोड़ी गलबात कराने भाई इंद्रजीत सिंह के नाल, उन्होंने पुछांगे। भाई जी सत श्रीकाल जी, तुहाडा साडा पंजाब कनेडा टीवी टीम वालों स्वागत है जी। सत श्रीकाल जी भाई जी, सत श्रीकाल जी। सब तो पहला तो मैं मतलब कि साडा पंजाब कनेडा टीवी की जिहड़ी पूरी समुची टीम आ बाबा फरीद कुश्ती अखाड़ा फरीदकोट विखे पहुंची आ, उन्हों का हार्दिक स्वागत करदा, बहुत बहुत धन्यवाद जी। अच्छा इंद्रजीत वीर जी, तुहानूं इत्थे एज ए कोच किन्ना क टाइम हो गया जिहड़ी बच्चों कोचिंग देंदे आ? हाँ जी भाई जी, मैं लगभग 2008 तो जिहड़ा रैगूलर पंजाब स्पोर्ट्स डिपार्टमेंट दे विच इत्थे जिहड़ा एज ए कोच जॉब कर रहा। 2008 दे विच तुसीं डिपार्टमेंट वालों इत्थे अपॉइंट होए हो? हाँ जी बिल्कुल जी। तो ये जिहड़ा कुश्ती खड़ा अपना चल रहा वा, ये किन्नी देर तो इत्थे जिहड़ा शुरुआत हुई सी, इहदी कदों हुई सी? हाँ जी भाई जी, जिहड़ी इस अखाड़े की शुरुआत हुई आ लगभग 1975 दे विच, जिहड़े सरदार जगदेव सिंह धालीवाल हुण बकायदा जिहड़े USA सैटल ने, वह जिहड़े उन्होंने शुरुआत की सी, वह पंजाब स्पोर्ट्स डिपार्टमेंट दे विच जिहड़े कुश्ती कोच सीगे। और उस तो बाद जिहड़ा इस तरह ही चलता रहा, उस तो बाद हरगोबिंद सिंह संधू जिहड़े कि जिहड़े साई कोच ने स्पोर्ट्स अथॉरिटी ऑफ इंडिया के, उस तो बाद रहने इसते हुणे उन्हां दी रिटायरमेंट हुई है और हुण वह बकायदा जिहड़े भारतीय कुश्ती टीम के चीफ कोच भी ने। इत्थे तुहाडे कोले किन्ने क बच्चे जिहड़े कोचिंग लैण आउंदे आ, किन्ने क हैगे ने? इत्थे लगभग साढ़े कोले 100 दे करीब जिहड़ा बच्चा कोचिंग लैण आउंदा, उहदे विच जिहड़े वख वख एज ग्रुप के बच्चे आ, तुसीं ला लो 7-8 साल की उम्र तो लैके 25 साल की उम्र तक जिहड़े बच्चे अपने कोले जिहड़े ट्रेनिंग इस वक्त करन आउंदे आ सुबह शाम जी। इह एज और के एज दे वेट दे कैटागरी दे हिसाब नाल कुछ चलदी हुंदी आ कुश्ती दा? हाँ जी बिल्कुल भाजी, मतलब कि जिहड़ी जिहड़े जिस तरह बच्चे एज ग्रुप के वक् वक् उम्र के उस उन्हों का जो मुकाबला या कंपीटिशन आ उन्होंने एज मुताबक और वेट मुताबक होंगे, वेट कैटेगरी होंगे ने, जिदा अंडर 14 ला लो, अंडर 17, अंडर 19, फिर सब जूनियर, जूनियर, सीनियर, इस तरह बच्चे वो पार्टीसपेट करते हैं। जे पुछिए भी भाई इंद्रजीत की अपनी परसनल अचीवमेंट की ने, भी तुम कितने तक खेडे? हाँ जी भाई जी, मैं नैशनल मैडलिस्ट हाँ जी, बकायदा मतलब नैशनल मैडलिस्ट जी, मैं मेरी खुद की जी अचीवमेंट आ। ਤੁਸੀਂ ਪਰਟੀਕੁਲਰ ਕੋਈ DPED MPED ਵੀ ਤੁਸੀਂ ਕੀਤੀ ਹੈ ਕੋਈ ਫਿਜ਼ੀਕਲ ਐਜੂਕੇਸ਼ਨ ਦੀ ਲਾਈਨ 'ਚ? ਹਾਂਜੀ ਬਾਈ ਜੀ, ਮੈਂ ਜਿਹੜੀ ਗ੍ਰੈਜੂਏਸ਼ਨ ਤਾਂ ਇੱਥੋਂ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਕੀਤੀ ਹੈ, ਉਸ ਤੋਂ ਬਾਅਦ ਮੈਂ DPED MPED ਭਾਗੂ ਮਾਜਰਾ ਤੁਸੀਂ ਸੁਣਿਆ ਹੋਣਾ ਉੱਥੋਂ ਕੀਤੀ ਹੈ ਫਿਜ਼ੀਕਲ ਕਾਲਜ ਤੋਂ, ਔਰ ਮੈਂ 2007-08 ਦੇ ਵਿੱਚ ਜਿਹੜੀ ਡਿਪਲੋਮਾ ਇਨ ਸਪੋਰਟਸ ਕੋਚਿੰਗ ਕਹਿੰਦੇ ਨੇ ਜਿੱਦਾਂ ਇਹਨੇ ਪਟਿਆਲਾ ਵਿਖੇ, ਹਾਂਜੀ ਉੱਥੋਂ ਕੀਤਾ ਜੀ। ਤੁਹਾਡੇ ਕੋਲ ਕਿੰਨੀ ਕੁ ਏਜ ਦੇ ਜਿਹੜੇ ਛੋਟੇ ਬੱਚੇ ਜਿਵੇਂ ਬਿਗਨਰ ਜਿਹੜੇ ਆ, ਉਹ ਕਿੰਨੀ ਕੁ ਏਜ ਤੋਂ ਆਉਣੇ ਸ਼ੁਰੂ ਹੋ ਜਾਂਦੇ ਆ? ਹਾਂਜੀ, ਸਾਡੇ ਕੋਲ 7 ਕੁ ਸਾਲ ਦਾ ਬੱਚਾ ਜਿਹੜਾ 7-8 ਸਾਲ ਦਾ ਸ਼ੁਰੂ ਕਰ ਦਿੰਦਾ ਗੇਮ। ਅੱਛਾ, ਆਪਣੇ ਕੋਲ ਛੋਟੇ ਬੱਚੇ, ਉਹਨਾਂ ਦਾ ਬਕਾਇਦਾ ਅੱਡ ਤੋਂ ਪ੍ਰੋਗਰਾਮ ਬਣਾਇਆ ਜਾਂਦਾ ਵੀ ਜਿਹੜੇ ਛੋਟੇ ਬੱਚੇ ਆ ਵੀ ਇਹ ਨਹੀਂ ਵੀ ਉਹਨਾਂ ਨੂੰ ਸਿੱਧਾ ਹੀ ਆਪਾਂ ਕੁਸ਼ਤੀ ਸ਼ੁਰੂ ਕਰਾ ਦਿੰਦੇ ਹਾਂ। ਹਾਂਜੀ, ਉਹਨਾਂ 'ਚ ਸਭ ਤੋਂ ਪਹਿਲਾਂ ਤਾਂ ਰੁਚੀ ਪੈਦਾ ਕੀਤੀ ਜਾਂਦੀ ਹੈ ਬੱਚੇ 'ਚ, ਉਸ ਤੋਂ ਬਾਅਦ ਉਹਨਾਂ ਨੂੰ ਥੋੜ੍ਹੀ ਜਿਮਨਾਸਟਿਕ ਕਰਾਤੀ, ਵੱਖ ਵੱਖ ਗੇਮਾਂ ਲਵਾ ਕੇ ਉਹਨਾਂ ਦਾ ਇੰਟਰਸਟ ਬਣਾਇਆ ਜਾਂਦਾ, 1-2 ਸਾਲ ਇਸ ਤਰੀਕੇ ਨਾਲ ਕਰਵਾ ਕੇ, ਉਸ ਤੋਂ ਬਾਅਦ ਉਹਨਾਂ ਨੂੰ ਜਿਵੇਂ ਜਿਵੇਂ ਉਹਨਾਂ ਦੀ ਥੋੜ੍ਹੀ ਉਮਰ ਵੱਧਦੀ ਆ ਔਰ ਟ੍ਰੇਨਿੰਗ ਏਜ ਵੀ ਵੱਧ ਜਾਂਦੀ, ਉਸ ਤਰੀਕੇ ਨਾਲ ਉਹਨਾਂ ਨੂੰ ਜਿਹੜੇ ਸਪੈਸੀਫਿਕ ਰੈਸਲਿੰਗ ਵੱਲ ਫਿਰ ਲਾਇਆ ਜਾਂਦਾ। ਤੁਹਾਡੇ ਕੋਲ ਅਲੱਗ ਅਲੱਗ ਕੈਟਾਗਰੀ, ਅਲੱਗ ਅਲੱਗ ਵੇਟ ਦੇ ਵਿੱਚ ਜਿਹੜੇ ਆਪਾਂ ਕਹਿ ਦਈਏ ਵੀ ਰਿਜ਼ਲਟ ਜਿਹੜੇ ਆ ਉਹ ਕਿੱਦਾਂ ਦੇ ਆ ਇਸ ਅਖਾੜੇ ਦੇ, ਕਿਉਂਕਿ ਬੜਾ ਨਾਮੀ ਅਖਾੜਾ ਮੰਨਿਆ ਜਾਂਦਾ ਨਾ, ਇਹਦਾ ਨਾਮ ਆ ਜੇ ਫਰੀਦਕੋਟ ਦੇ ਵਿੱਚ ਗੜ੍ਹ ਮੰਨਿਆ ਜਾਂਦਾ ਇਹ ਰੈਸਲਿੰਗ ਦਾ, ਤਾਂ ਆਪਾਂ ਕਹਿ ਦਈਏ ਵੀ ਨੈਸ਼ਨਲ ਮੈਡਲਿਸਟ ਇੱਥੇ ਬੈਠੇ ਆ, ਏਸ਼ੀਅਨ ਮੈਡਲਿਸਟ ਇੱਥੇ ਬੈਠੇ ਆ, ਓਲੰਪਿਕ ਪਾਰਟੀਸਪੇਟ ਇੱਥੇ ਬੈਠੇ ਆ, ਤੁਹਾਡੇ ਕੋਲ ਕੋਈ ਨਾਮ ਜਿਹੜੇ ਨੇ ਅੱਛੇ ਜਿਹੜੇ ਤੁਹਾਡੇ ਭਲਵਾਨ ਨੇ, ਪਹਿਲਵਾਨਾਂ ਦੇ ਕੋਈ ਨਾਮ ਕਿਹੜੇ ਕਿਹੜੇ ਤੁਹਾਡੇ ਵਧੀਆ ਰਿਜ਼ਲਟ ਦੇਣ ਵਾਲੇ ਨੇ ਪਲੇਅਰ? ਹਾਂਜੀ, ਮਤਲਬ ਕਿ ਓਵਰਆਲ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ 1900 ਤੁਸੀਂ ਜਿਸ ਤਰ੍ਹਾਂ ਸ਼ੁਰੂ ਹੋਇਆ ਮੈਂ ਦੱਸਿਆ ਤੁਹਾਨੂੰ, 75 ਤੋਂ ਲੈ ਕੇ 2022 ਤੱਕ ਜਿਹੜਾ ਹੁਣ ਰੀਸੈਂਟ ਵੀ ਆਪਣਾ ਜਿਹੜਾ ਜਵਾਕ ਆ ਹੁਣੇ ਜਿਹੜਾ ਏਸ਼ੀਆ 'ਚ ਮੈਡਲ ਲੈ ਕੇ ਆ ਪ੍ਰਦੀਪ ਸਿੰਘ, ਹੈ ਨਾ, ਉਹਦੇ ਨਾਲ ਤੁਸੀਂ ਲਾ ਲਓ 20-21 ਦੇ ਕਰੀਬ ਜਿਹੜੇ ਇੰਟਰਨੈਸ਼ਨਲ ਆਪਣੇ ਜਿਹੜੇ ਜਵਾਕ ਇਸ ਅਖਾੜੇ ਦੇ ਹੋ ਗਏ ਆ ਹੁਣ ਤੱਕ, ਉਹਨਾਂ ਦੇ ਵਿੱਚੋਂ ਗੁਰਵਿੰਦਰ ਸਿੰਘ ਜਿਹੜੇ ਓਲੰਪੀਅਨ ਵੀ ਨੇ, ਫਿਰ ਹਰਪ੍ਰੀਤ ਸਿੰਘ ਆ ਜਿਹਦਾ ਵੀ ਲਗਾਤਾਰ ਪੰਜ ਸਾਲ ਮਤਲਬ 5 ਜਿਹੜੀਆਂ ਏਸ਼ੀਆ ਚੈਂਪੀਅਨਸ਼ਿਪ ਦੇ ਵਿੱਚ ਉਹਦਾ ਮੈਡਲ ਆ, ਫਿਰ ਹੁਣੇ ਮੁੰਡਾ ਰੀਸੈਂਟ ਜਿਹੜਾ ਪ੍ਰਦੀਪ ਸਿੰਘ ਆ ਜਿਹੜਾ ਏਸ਼ੀਆ 'ਚੋਂ ਜਿਹੜੀ ਸਬ ਜੂਨੀਅਰ ਏਜ ਗਰੁੱਪ ਅੰਡਰ 17 ਦੇ ਵਿੱਚ ਸਿਲਵਰ ਮੈਡਲ ਲੈ ਕੇ ਆਇਆ, ਹੁਣੇ ਪਹੁੰਚਿਆ ਫਰੀਦਕੋਟ ਉਹ। ਅੱਛਾ, ਇੱਕ ਮੈਂ ਬਾਈ ਇੰਦਰਜੀਤ ਹੋਰ ਪੁੱਛਣਾ ਚਾਹੁੰਦਾ ਵਾਂ, ਜਿਹੜੀ ਇਹ ਰੈਸਲਿੰਗ ਆ, ਇੱਕ ਤਾਂ ਹੈ ਨਾ ਆਪਣੇ ਪਿੰਡਾਂ ਦੇ ਵਿੱਚ ਬੇਸਿਕਲੀ ਜਿਹੜੀ ਪੰਜਾਬ ਦੀ ਕੁਸ਼ਤੀ ਆ ਉਹ ਮਿੱਟੀ 'ਤੇ ਕੀਤੀ ਜਾਂਦੀ ਸੀ, ਹੈ ਨਾ, ਹੁਣ ਕੀ ਪਿਛਲੇ ਕੁਛ ਸਾਲਾਂ ਤੋਂ ਕੀ ਬਦਲਾਅ ਆਇਆ ਇਹਦੇ 'ਚ, ਕੋਈ ਚੇਂਜਿਸ ਆਈਆਂ ਨੇ, ਉਹ ਮਿੱਟੀ ਦੀ ਕੁਸ਼ਤੀ ਦੀ ਵੈਲਿਊ ਹੈ ਕੁਛ? ਕਿਉਂਕਿ ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਤਾਂ ਬੱਚਾ ਘੁਲਦਾ ਜੀ, ਆਪਾਂ ਤਾਂ ਕਹਿ ਦਿੰਦੇ ਜੀ ਉਹ ਮਾਸੀ ਤਾਂ ਜੀ ਮੱਲ ਬਣਾਉਣਾ, ਉਹਨੂੰ ਕਿਹੜੀ ਲਾਈਨ 'ਚ ਪਾਉਣਾ ਚਾਹੀਦਾ? ਤੁਹਾਡੇ ਐਜ਼ ਏ ਕੋਚ ਤੁਹਾਡੀ ਕੀ ਇੱਕ ਐਡਵਾਈਸ ਹੋਏਗੀ ਵੀ ਉਹਨੂੰ ਕਿਸ ਤਰ੍ਹਾਂ ਜਿਹੜਾ
ਕਿਹੜੇ ਉਹਨੂੰ ਰੈਸਲਿੰਗ ਜਿਹੜੀ ਹੈ ਜੇ ਚੂਜ਼ ਹੀ ਕਰਨੀ ਆ ਉਹਨੂੰ ਦੇਸੀ ਸਟਾਈਲ 'ਚ ਜਾਂ ਸਪੈਸੀਫਿਕ ਕੋਈ ਕਰਨਾ ਚਾਹੀਦਾ? ਹਾਂਜੀ, ਬਹੁਤ ਵਧੀਆ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ, ਕਿਉਂਕਿ ਬਕਾਇਦਾ ਲੋਕਾਂ ਨੂੰ ਇੰਨੀ ਅਵੇਅਰਨੈਸ ਨਹੀਂ ਹੁੰਦੀ, ਔਰ ਆਪਾਂ ਜਿਹੜੇ ਮਤਲਬ ਕਿ ਜਵਾਕ ਆ ਛੋਟੇ ਬੱਚੇ ਉਹ ਅਖਾੜੇ 'ਚ ਭੇਜ ਦਿੰਦੇ ਹਾਂ, ਉੱਥੇ ਇਹ ਨਹੀਂ ਦੇਖਦੇ ਵੀ ਉੱਥੇ ਮਤਲਬ ਕਿ ਉੱਥੇ ਕੁਸ਼ਤੀ ਕਿਸ ਤਰੀਕੇ ਦੀ ਕਰਵਾਈ ਜਾਂਦੀ ਆ, ਵੀ ਉਹ ਮੈਟ 'ਤੇ ਕਰਵਾ ਰਹੇ ਆ ਜਾਂ ਉਹ ਮਿੱਟੀ 'ਚ ਕਰਵਾ ਰਹੇ ਆ, ਬਕਾਇਦਾ ਉੱਥੇ ਕੋਈ ਕੋਚ ਹੈ ਜਾਂ ਨਹੀਂ ਹੈ, ਕਿਉਂਕਿ ਉਹ ਜਿਹੜੇ ਬਚਪਨ 'ਚ ਜਿਹੜੇ ਜਵਾਕ ਦੇ ਹੁੰਦੇ ਆ, ਕਹਿਣ ਤੋਂ ਭਾਵ ਜਦੋਂ ਉਹਨੇ ਤਿਆਰ ਹੋਣਾ ਹੁੰਦਾ ਉਹ ਸਾਰੇ ਸਾਲ ਆ ਜਿਹੜੇ ਉਹਦੇ ਖਰਾਬ ਹੋ ਜਾਂਦੇ ਆ, ਜਦੋਂ ਉਹਨੂੰ ਬੱਚੇ ਨੂੰ ਪਤਾ ਲੱਗਦਾ ਵੀ ਮੈਂ ਕੀ ਕਰਨਾ ਸੀ, ਉਦੋਂ ਉਹਦੀ ਉਮਰ ਆ ਜਿਹੜੀ ਉਹ ਲੰਘ ਚੁੱਕੀ ਹੁੰਦੀ ਆ। ਸੋ ਮੈਂ ਸਮਝਦਾ ਵੀ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਬੇਸ ਬਣਾਉਣਾ ਜਾਂ ਤੁਸੀਂ ਮਤਲਬ ਕਿ ਬੱਚੇ ਨੂੰ ਸ਼ੁਰੂਆਤ ਕਰਾਉਣੀ ਆ, ਉਹ ਇੱਕ ਵਧੀਆ ਜਿਹੜਾ ਟ੍ਰੇਨਿੰਗ ਸੈਂਟਰ ਆ ਜਿੱਥੇ ਬਕਾਇਦਾ ਮੈਟ 'ਤੇ ਕੁਸ਼ਤੀ ਸਿਖਾਈ ਜਾਂਦੀ ਆ, ਜਿਹਨੂੰ ਕਿ ਓਲੰਪਿਕ ਸਟਾਈਲ ਕਿਹਾ ਜਾਂਦਾ, ਜਿਹੜੀ ਕੁਸ਼ਤੀ ਓਲੰਪਿਕ 'ਚ ਵੀ ਖੇਡੀ ਜਾਂਦੀ ਆ ਉਹ ਗੱਦੇ 'ਤੇ ਹੀ ਖੇਡੀ ਜਾਂਦੀ ਆ, ਤਾਂ ਬੱਚੇ ਨੂੰ ਜਿਹੜੀ ਆ ਵੀ ਜਿੱਥੇ ਵਧੀਆ ਕੋਚਿੰਗ ਸੈਂਟਰ ਆ, ਕੋਚ ਵਧੀਆ, ਬੱਚੇ ਵਧੀਆ, ਠੀਕ ਹੈ ਨਾ, ਮਾਹੌਲ ਵਧੀਆ ਉੱਥੋਂ ਦਾ, ਅਤੇ ਉਹਨੂੰ ਤੁਸੀਂ ਉੱਥੇ ਟ੍ਰੇਨਿੰਗ ਕਰਵਾਉਣੀ ਚਾਹੀਦੀ ਆ ਮੈਟ ਦੀ ਕੁਸ਼ਤੀ 'ਤੇ। ਉਹਦਾ ਫਰਕ ਤੁਹਾਨੂੰ ਦੱਸਿਆ ਹੀ ਆ ਵੀ ਬਕਾਇਦਾ ਜਦੋਂ ਬੱਚਾ ਮੈਟ ਦੀ ਕੁਸ਼ਤੀ ਲੜੂਗਾ ਉਹਨੂੰ ਮੈਡਲ ਮਿਲਣਗੇ, ਸਰਟੀਫਿਕੇਟ ਮਿਲਣਗੇ, ਠੀਕ ਹੈ ਨਾ ਜੀ। ਇਸ ਤਰੀਕੇ ਦੇ ਆਪਾਂ ਜੇ ਗੱਲ ਕਰੀਏ ਵੀ ਜਿਹੜੀ ਗ੍ਰੇਡੇਸ਼ਨ ਆ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਉਸੇ ਮੈਂ ਤੁਹਾਡੀ ਗੱਲ 'ਤੇ ਆ ਰਿਹਾ ਸੀਗਾ ਵੀ ਉਹ ਜਿਹੜੀ ਗ੍ਰੇਡੇਸ਼ਨ ਹੋਣੀ ਆ ਉਹਦੇ ਸਰਟੀਫਿਕੇਟਾਂ ਦੀ ਹੋਣੀ ਆ, ਉਹ ਭਲਾ ਕੋਈ ਭਾਰਤ ਕੇਸਰੀ ਬਣ ਗਿਆ ਮਿੱਟੀ 'ਚ, ਕੁਛ ਵੀ ਹਿੰਦ ਕੇਸਰੀ ਬਣ ਗਿਆ, ਜੋ ਟਾਈਟਲ ਜਿੱਤਿਆ ਉਹ ਕਿਤੇ ਉਹ ਪ੍ਰੂਵ ਨਹੀਂ ਕਰ ਸਕਦਾ ਵੀ ਹਾਂਜੀ ਮੇਰੇ ਕੋਲ ਆ ਕੁਛ ਹੈਗਾ। ਉਹਦੇ ਬੇਸ 'ਤੇ ਉਹਨੂੰ ਕੋਈ ਨੌਕਰੀ ਮਿਲ ਜੇ, ਕਿਤੇ ਐਡਮਿਸ਼ਨ ਮਿਲ ਜੇ, ਮੰਨ ਲਓ ਤੁਸੀਂ ਜੇ ਬੱਚੇ ਨੇ ਮਤਲਬ ਕਾਲਜ 'ਚ ਵੀ ਐਡਮਿਸ਼ਨ ਲੈਣੀ ਹੈ ਨਾ, ਜੇ ਉਹਨੇ ਕਿਤੇ ਸਕੂਲ ਲੈਵਲ 'ਤੇ ਸਕੂਲ ਸਟੇਟ 'ਚੋਂ ਮੈਡਲ ਲਿਆ ਹੋਊਗਾ, ਉਹ ਸਰਟੀਫਿਕੇਟ ਬੇਸ 'ਤੇ ਕਾਲਜ 'ਚ ਵੀ ਉਹਦਾ ਕੋਟਾ, ਸਪੋਰਟਸ ਕੋਟਾ ਵੀ, ਹਾਂਜੀ ਆ ਮੇਰੇ ਕੋਲ ਆਹ ਹੈਗਾ ਔਰ ਮੈਨੂੰ ਸਕੂਲ 'ਚ ਸਪੋਰਟਸ ਕੋਟੇ 'ਚ ਐਡਮਿਸ਼ਨ ਦਿੱਤੀ ਜਾਵੇ। ਇੱਕ ਸਟੇਟ ਮੈਡਲ ਵੀ ਜਿਹੜਾ ਸਰਟੀਫਿਕੇਟ ਉਹ ਵੀ ਆਪਣੇ ਇੰਨਾ ਕੰਮ ਆ ਜਾਂਦਾ। ਔਰ ਬਕਾਇਦਾ ਜੇ ਤੁਸੀਂ ਮੈਨੂੰ ਨਹੀਂ ਲੱਗਦਾ ਗਾ ਵੀ ਜ਼ਿਆਦਾ ਜੇ ਤੁਸੀਂ ਮਿੱਟੀ ਦੀ ਕੁਸ਼ਤੀ ਲੜ ਕੇ ਵੀ ਕਿਤੇ ਤੁਸੀਂ ਆਪਣੇ ਆਪ ਨੂੰ ਕਿਤੇ ਪ੍ਰੂਵ ਕਰ ਸਕਦੇ ਹੋ। ਤੁਸੀਂ ਕਿਤੇ ਨਾ ਕਿਤੇ ਮੰਨਦੇ ਹੋ ਕਿ ਜਿਹੜੀ ਇਹ ਪਿੰਡਾਂ ਦੇ ਵਿੱਚ ਜਿਹੜੀਆਂ ਅਛਿੰਝਾਂ ਮੇਲੇ ਹੁੰਦੇ ਨੇ, ਹੈ ਨਾ, ਕੁਸ਼ਤੀਆਂ ਹੁੰਦੀਆਂ ਨੇ, ਵੀ ਉਹ ਕਿਤੇ ਨਾ ਕਿਤੇ ਜਾ ਕੇ ਇਫੈਕਟ ਕਰਦੀਆਂ ਨੇ, ਬੱਚਾ ਮੋਟੀਵੇਟ ਤਾਂ ਹੁੰਦਾ, ਜੁੜਦਾ ਤਾਂ ਹੈ ਨਾ ਖੇਡ ਦੇ ਨਾਲ? ਹਾਂਜੀ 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 ਬਿਲਕੁਲ ਜੀ, ਉਹ ਕਿਉਂਕਿ ਆਪਾਂ ਨੂੰ ਜਿਹੜੇ ਹਰੇਕ ਚੀਜ਼ ਦੇ ਉਹਨੂੰ ਨੈਗੇਟਿਵ ਨਹੀਂ ਸੋਚਣਾ ਚਾਹੀਦਾ, ਉਹਦੀ ਪੋਜ਼ਿਟਿਵਿਟੀ ਨਾਲ ਤਾਂ ਆਪਾਂ ਕਹਿ ਸਕਦੇ ਹਾਂ, ਕਿਉਂਕਿ ਬਕਾਇਦਾ ਉਹਦੇ 'ਚ ਰੁਚੀ ਪੈਦਾ ਹੁੰਦੀ ਆ ਔਰ ਬੱਚੇ ਨੂੰ ਜਿੱਦਾਂ ਛਿੰਝਾਂ 'ਚ ਵੀ ਨਾਮ ਰੱਖੇ ਜਾਂਦੇ ਆ, ਪੈਸਾ, ਮਤਲਬ ਮੈਨੂੰ ਲੱਗਦਾ ਵੀ ਤੁਸੀਂ ਸੋਚੋ ਵੀ ਜਿਹੜੇ ਮਿੱਟੀ ਵਾਲੇ ਵੀ ਜਿਹੜੇ ਰੈਸਲਰ ਨੇ ਉਹ ਮਤਲਬ ਕਰੋੜਾਂ ਰੁਪਈਏ ਜਿਹੜੇ ਉਹ ਕਮਾ ਰਹੇ ਨੇ, ਉਹ ਮੈਂ ਪਾਰਟ ਟਾਈਮ ਦੀ ਗੱਲ ਕਰ ਰਿਹਾ ਵੀ ਉਹ ਅੱਜ ਕਮਾ ਰਿਹਾ, ਮੰਨ ਲਓ ਕੱਲ੍ਹ ਨੂੰ ਬੱਚੇ 'ਤੇ ਕੋਈ ਵੀ ਇੰਜਰੀ ਆ ਜੇ, ਕੁਛ ਵੀ ਹੋ ਜੇ, ਉਹ ਉਦੋਂ ਬਾਅਦ ਉਹਦਾ ਕੈਰੀਅਰ ਖਤਮ ਹੋ ਗਿਆ। ਜੇ ਕਿਤੇ ਜੇ ਉਹੀ ਮੈਟ 'ਤੇ ਕੁਸ਼ਤੀ ਲੜਿਆ ਹੋਊਗਾ, ਉਹਦੇ ਕੋਲ 4 ਸਰਟੀਫਿਕੇਟ, ਉਹਨੂੰ ਅੱਜ ਉਹ ਕੁਸ਼ਤੀ ਛੱਡ ਵੀ ਦਿੰਦਾ ਤਾਂ ਉਹਦੇ ਕੋਲ ਕੁਛ ਨਾ ਕੁਛ ਹੋਊਗਾ ਵੀ ਜਿਹਦੇ ਬੇਸ 'ਤੇ ਕੱਲ੍ਹ ਨੂੰ ਕੁਛ ਨਾ ਕੁਛ ਉਹ ਲੈ ਸਕਦਾ। ਪੰਜਾਬ ਦੇ ਵਿੱਚ ਕਿੰਨੇ ਕੁ ਜਿਹੜੇ ਮੈਟ ਵਾਲੇ ਅਖਾੜੇ ਨੇ ਜਿਹੜੀਆਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਨੇ, ਕਿ ਪੰਜਾਬ 'ਚ ਕਿੱਥੇ ਕਿੱਥੇ ਜਿਹੜੀ ਆ ਗੜ ਮੰਨੇ ਜਾਂਦੇ ਆ ਫਰੀਦਕੋਟ ਤੋਂ ਬਿਨਾਂ? ਕਿ ਫਰੀਦਕੋਟ ਕੋਈ ਇੱਕ ਸਪੈਸੀਫਿਕ ਅਲੱਗ ਜਗ੍ਹਾ ਆ ਕਿ ਜਿਹੜੀ ਪੰਜਾਬ 'ਚ ਹੋਰ ਕਿਤੇ ਇੱਦਾਂ ਦਾ ਮਾਹੌਲ ਨਹੀਂ ਹੈਗਾ? ਨਹੀਂ ਨਹੀਂ ਬਿਲਕੁਲ ਜੀ, ਮਤਲਬ ਕਿ ਪੰਜਾਬ 'ਚ ਬਹੁਤ ਵਧੀਆ ਹੋਰ ਵੀ ਸੈਂਟਰ ਹੈਗੇ ਫਰੀਦਕੋਟ ਤੋਂ ਇਲਾਵਾ, ਜਿਸ ਤਰ੍ਹਾਂ ਤੁਸੀਂ ਲਾ ਲਓ ਅੰਮ੍ਰਿਤਸਰ ਗੋਲਬਾਗ ਕੁਸ਼ਤੀ ਸਟੇਡੀਅਮ ਹੈ, ਉਹ ਵਧੀਆ, ਉਸ ਤੋਂ ਬਾਅਦ ਹੰਸਰਾਜ ਸਟੇਡੀਅਮ ਹੋ ਗਿਆ ਜਲੰਧਰ, ਠੀਕ ਹੈ, ਜਲੰਧਰ ਇੱਕ ਹੋਰ ਇਹਨਾਂ ਨੇ ਵਰਿਆਣੇ ਜਿਹੜਾ ਅਕੈਡਮੀ ਬਣਾਈ ਆ, ਉਸ ਤੋਂ ਇਲਾਵਾ ਜਲੰਧਰ ਸੋਰੀ ਲੁਧਿਆਣੇ ਖੰਨਾ ਵਿਖੇ ਜਿਹੜਾ ਹੈਗਾ, ਫਿਰ ਜੀਰਕਪੁਰ ਹੈਗਾ, ਮੋਹਾਲੀ ਹੈਗਾ, ਉਸ ਤੋਂ ਬਾਅਦ ਜਿਹੜੇ ਬਠਿੰਡੇ ਆ ਜਿਹੜਾ ਭਗਤਾ ਭਾਈਕਾ ਵਿਖੇ ਉਹਨੇ ਜਿਹੜਾ ਰੈਸਲਿੰਗ ਸੈਂਟਰ ਸਟੈਬਲਿਸ਼ ਹੋਇਆ, ਫਿਰ ਮਾਨਸਾ ਬਹੁਤ ਵਧੀਆ ਜਿਹੜਾ ਸਾਡੇ ਕੋਚ ਸਾਹਿਬ ਨੇ ਉੱਥੇ ਵੀ ਉਹਨਾਂ ਨੇ ਸ਼ੁਰੂ ਕੀਤਾ ਆ, ਅਬੋਹਰ ਬਹੁਤ ਵਧੀਆ ਜਿਹੜਾ ਹੈਗਾ ਸੈਂਟਰ ਚੱਲ ਰਿਹਾ। ਆਪਣੀ ਜਿਹੜੀ ਮਾਲਵਾ ਬੈਲਟ ਆ ਉਹ ਇੱਥੇ ਪੂਰੀ ਵਧੀਆ ਰੈਸਲਿੰਗ ਦਾ ਗੜ੍ਹ ਮੰਨਿਆ ਜਾਂਦਾ, ਜਿੱਦਾਂ ਫਰੀਦਕੋਟ, ਫਿਰੋਜ਼ਪੁਰ ਆ, ਇਹ ਬਠਿੰਡਾ ਹੋ ਗਿਆ, ਉਹ ਜਿਹੜੀ ਆ ਪੂਰੀ ਜਿਹੜੀ ਪੰਜਾਬ ਦੀ ਉਹਨੂੰ ਰੈਸਲਿੰਗ ਆ ਉਹਨੂੰ ਡੋਮੀਨੇਟ ਕਰਦੀ ਆ ਜਿਹੜੀ ਆਪਣੀ ਮਾਲਵਾ ਬੈਲਟ ਆ। ਤੁਸੀਂ ਫਿਰ ਇੱਥੇ ਬੱਚਿਆਂ ਨੂੰ ਜਿਹੜੀ ਡਾਇਟ ਆ ਜਾਂ ਆਪਾਂ ਕਹਿ ਦਈਏ ਰੈਜੀਡੈਂਸ਼ਨਲ ਜਿਹੜਾ ਉਹਨਾਂ ਦਾ ਪ੍ਰਬੰਧ ਆ, ਉਹ ਫਿਰ ਕਿਵੇਂ ਕੀਤਾ ਜਾਂਦਾ, ਗਵਰਨਮੈਂਟ ਵੱਲੋਂ ਕੀਤਾ ਜਾਂਦਾ ਜਾਂ ਕਿਸ ਤਰ੍ਹਾਂ ਦਾ ਪ੍ਰਬੰਧ ਆ ਫਿਰ ਇਹ? ਨਹੀਂ ਭਾਅ ਜੀ, ਗਵਰਨਮੈਂਟ ਵੱਲੋਂ ਤਾਂ ਨਹੀਂ ਮੈਂ ਕਹਿ ਸਕਦਾ ਗਾ ਵੀ ਕਿਸ ਤਰੀਕੇ ਦਾ, ਕਿਉਂਕਿ ਸਾਡੇ ਕੋਲ ਇੱਥੇ ਕੋਈ ਵੀ ਜਿਹੜੀਆਂ ਸਪੋਰਟਸ ਦੀਆਂ ਜਿੱਦਾਂ ਰੈਜੀਡੈਂਸਲ ਸੀਟਾਂ ਨੀਗੀਆਂ, ਜੇ ਕਿਤੇ ਜਿਹੜੇ ਡੇ ਸਕੋਲਰ ਹੁੰਦੇ ਆ ਉਹ ਵੀ ਪਾਰਟ ਟਾਈਮ ਮਤਲਬ ਕਿ ਚੱਲਦੇ ਆ ਸਾਲ ਦੇ ਵਿੱਚ ਇੱਕ ਦੋ ਮਹੀਨੇ ਜਿਹੜੇ, ਜਾਂ ਲਾ ਲਓ ਤੁਸੀਂ ਜਿਹੜੇ ਇਹਨਾਂ ਨੂੰ ਸੁਬਹਾ ਸ਼ਾਮ ਜਿੱਦਾਂ ਦੁੱਧ ਜਾਂ ਜੂਸ ਵਗੈਰਾ ਜਾਂ ਆਂਡੇ ਦਿੱਤੇ ਜਾਂਦੇ ਆ ਨਾ ਜੀ, ਪਰ ਜਿਹੜੀ ਜਿਹਦੇ 'ਚ ਡਾਇਟ ਆ ਬਕਾਇਦਾ ਜਿੱਥੇ ਬੱਚੇ ਰਹਿੰਦੇ ਆ, ਰੈਜੀਡੈਂਸ ਸੀਟਾਂ ਹੁੰਦੀਆਂ ਜਿੱਥੇ ਡਾਇਟ ਵਗੈਰਾ ਜਾਂ ਰੋਟੀ ਪਾਣੀ ਦਾ ਪ੍ਰਬੰਧ ਆ, ਉਹ ਇਹ ਬੱਚੇ ਆਪਦੇ ਲੈਵਲ 'ਤੇ ਕਰਦੇ ਆ। ਅਸੀਂ ਬਹੁਤ ਮਤਲਬ ਕਿ
ਘੱਟ ਜਿਹੜੇ ਇੱਥੇ ਅਸੀਂ ਨਾ ਤਾਂ ਕੋਈ ਕੋਚਿੰਗ ਫੀਸ ਲੈਂਦੇ ਹਾਂ ਜਿਹੜੇ ਬੱਚੇ ਰਹਿੰਦੇ ਆ, ਨਾ ਇਹਨਾਂ ਦਾ ਕੋਈ ਕਿਰਾਇਆ ਭਾੜਾ ਲੈਂਦੇ ਆ ਹੋਸਟਲ 'ਚ ਰਹਿੰਦੇ ਆ। ਸਾਡੀ ਕੋਆਪਰੇਟਿਵ ਮੈਸ ਆ, ਬੱਚੇ ਬਹੁਤ ਘੱਟ ਪੈਸੇ ਦੇ ਕੇ ਆਪਦਾ ਉਹਨਾਂ ਨੂੰ ਵਧੀਆ ਖਾਣਾ ਦਿੱਤਾ ਜਾਂਦਾ। ਸਾਡੇ ਜਿਹੜੇ ਕੋਚ ਸਾਹਿਬ ਬਾਹਰ ਗਏ ਆ, ਜਿਹੜਾ ਹੋਰ ਸਾਡੇ NRI ਪਹਿਲਵਾਨ ਆ ਉਹ ਅਮਰੀਕਾ ਕੈਨੇਡਾ, ਉਹ ਪੈਸੇ ਭੇਜਦੇ ਆ। ਅਸੀਂ ਮੈਸ ਦੇ ਵਿੱਚ ਤਕਰੀਬਨ ਤੁਸੀਂ ਲਾ ਲਓ 20 ਤੋਂ 25 ਹਜ਼ਾਰ ਰੁਪਇਆ ਹਰੇਕ ਮਹੀਨੇ ਪਾਉਂਦੇ ਹਾਂ। ਮਤਲਬ ਸਾਡਾ ਕੋਈ ਇਹ ਕਮਾਈ ਦਾ ਸਾਧਨ ਨਹੀਂ, ਅਸੀਂ ਤਾਂ ਜਸਟ ਸੇਵਾ ਕਰ ਰਹੇ ਹਾਂ, ਤੁਸੀਂ ਇਹ ਸਮਝੋ। ਔਰ ਇਹ ਸਿਰਫ ਅਤੇ ਸਿਰਫ ਪੰਜਾਬ ਦੀ ਕੁਸ਼ਤੀ ਨੂੰ ਔਰ ਭਾਰਤ ਦੀ ਕੁਸ਼ਤੀ ਨੂੰ ਉੱਚਾ ਚੁੱਕਣ ਲਈ ਮਤਲਬ ਕਿ ਸਾਡਾ ਯੋਗਦਾਨ ਸਮਝ ਸਕਦੇ ਹੋ। ਜੇ ਮੈਂ ਗੱਲ ਕਰਾਂ ਵੀ ਇਸ ਅਖਾੜੇ ਦੇ ਮੇਨ ਟੀਚੇ ਕੀ ਨੇ, ਕੀ ਮਿੱਥ ਕੇ ਚੱਲੇ ਹੋਏ ਹੋ, ਕਿ ਤੁਹਾਡਾ ਵੀ ਮੰਜ਼ਿਲ ਕੀ ਰੱਖੀ ਹੋਈ ਯਾਰ, ਸਾਡਾ ਵੱਧ ਤੋਂ ਵੱਧ ਅਸੀਂ ਕਿੱਥੇ ਤੱਕ ਸੋਚਦੇ ਹਾਂ ਤੁਸੀਂ? ਬਿਲਕੁਲ ਜੀ, ਟੀਚੇ ਤਾਂ ਤੁਸੀਂ ਲਾ ਲਓ ਵੀ ਜਦੋਂ ਅਖਾੜੇ 'ਚ ਪਹਿਲਵਾਨ ਆ ਗਿਆ, ਪਹਿਲੇ ਦਿਨ ਜਿੱਦਣ ਆ ਗਿਆ, ਉਹ ਉਹਨੇ ਤੁਸੀਂ ਲਾ ਲਓ ਉਹਨੂੰ ਉਹਦਾ ਆਪਦਾ ਰਹਿਣ ਸਹਿਣ ਉਹਨੇ ਆਪਦਾ ਸ਼ੁਰੂ ਕਰ ਲਿਆ। ਨੰਬਰ 2 ਉਹਨੇ ਖਾਣ ਪੀਣ ਦਾ ਉਹਨੂੰ ਅਵੇਅਰ ਹੋ ਗਿਆ। ਉਹ ਨੰਬਰ 3 ਤੇ ਉਹ ਜਿਹੜੇ ਅੱਜ ਨਸ਼ੇ ਪੱਤੇ ਲਾ ਲਓ ਤੁਸੀਂ, ਉਹਨਾਂ ਤੋਂ ਉਹ ਦੂਰ ਹੋ ਗਿਆ। ਉਹ ਆਪਦਾ ਜਿਹੜਾ ਕਹਿੰਦੇ ਰੈਸਲਰ ਆ, ਉਹ ਆਮ ਮਿਲਾ ਦਾ ਆਮ ਬੰਦੇ ਤੋਂ ਫਿਜ਼ੀਕਲੀ ਔਰ ਮੈਂਟਲੀ ਸਟਰੋਂਗ ਹੋ ਜਾਂਦਾ। ਔਰ ਮੇਨ ਸਾਡਾ ਜਿਹੜਾ ਇੱਛਾ ਟੀਚਾ ਜਿਹੜਾ ਏਮ ਆ ਜਿਹੜੇ ਕੁਸ਼ਤੀ ਨੂੰ ਲੈ ਕੇ ਆ, ਅਤੇ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਅਖਾੜੇ ਦੇ ਪਹਿਲਵਾਨ ਆ ਓਲੰਪਿਕ 'ਚੋਂ ਮਤਲਬ ਕਿ ਮੈਡਲ ਪ੍ਰਾਪਤ ਕਰਨ। ਸੋ ਇਸ ਜਿਹੜੇ ਫਰੀਦ ਬਾਬਾ ਫਰੀਦ ਜਿਹੜਾ ਕੁਸ਼ਤੀ ਅਖਾੜਾ ਆ, ਇਹਦੇ ਜਿਹੜੇ ਟੀਚੇ ਨੇ ਬਹੁਤ ਉੱਚੇ ਨੇ, ਕਿਉਂਕਿ ਓਲੰਪਿਕਸ ਦੇ ਵਿੱਚ ਪਾਰਟੀਸਪੇਟ ਆਲਰੇਡੀ ਇੱਥੋਂ ਦੇ ਜਿਹੜੇ ਪਹਿਲਵਾਨ ਨੇ ਉਹ ਕਰ ਚੁੱਕੇ ਨੇ। ਅੱਗੇ ਮੈਡਲ ਦੀ ਆਸ ਲਈ ਇੱਥੇ ਜਿਹੜੇ ਪਲੇਅਰ ਨੇ, ਜਿਹੜੇ ਪਹਿਲਵਾਨ ਨੇ, ਉਹ ਆਪਣੀ ਮਿਹਨਤ ਕਰਦੇ ਆ। ਤੁਸੀਂ ਜਿਵੇਂ ਤੁਹਾਡੇ ਕੋਲ ਕੋਈ ਬੱਚਾ ਆਉਂਦਾ ਐਜ਼ ਏ ਕੋਚ, ਤੁਸੀਂ ਉਹਦੇ 'ਚ ਜਿਵੇਂ ਆਪਾਂ ਰੈਸਲਿੰਗ ਦੇ ਵਿੱਚ ਚੂਜ਼ ਕਰਦੇ ਹਾਂ ਕੁਝ, ਹੈ ਨਾ, ਸਿਲੈਕਸ਼ਨ ਜਿਹੜੀ ਆ ਉਹ ਕਿਵੇਂ ਕਰਦੇ ਹੋ, ਤੁਸੀਂ ਕੀ ਦੇਖਦੇ ਹੋ ਕਿ ਇਹ ਬੱਚਾ ਕੀ ਕਰ ਸਕਦਾ, ਇਹ 'ਚ ਕਿਹੜੀ ਕਿਹੜੀ ਕੁਆਲਿਟੀਜ਼ ਹੋਣੀ ਚਾਹੀਦੀਆਂ ਜਿਹੜੇ ਬੱਚੇ ਨੂੰ ਐਜ਼ ਏ ਰੈਸਲਰ ਜੇ ਕਿਸੇ ਨੇ ਜੁਆਇਨ ਕਰਨਾ? ਹਾਂਜੀ ਬਿਲਕੁਲ ਭਾਅ ਜੀ, ਮਤਲਬ ਕਿ ਜਿਸ ਤਰ੍ਹਾਂ ਪਹਿਲਾਂ ਤੁਸੀਂ ਲਾ ਲਓ ਕਹਾਵਤ ਬਣੀ ਸੀ ਕਿ ਵੀ ਹਾਂਜੀ ਬੱਚਾ ਜੀ ਸਾਡਾ ਪੜ੍ਹਾਈ 'ਚ ਨਲਾਇਕ ਆ, ਹੈ ਨਾ, ਸਕੂਲ ਪੜ੍ਹਦਾ ਨਹੀਂ ਜੀ, ਉਹਨੂੰ ਜੀ ਗੇਮ 'ਚ ਲਾ ਦਿਉ, ਜਾਂ ਤੁਸੀਂ ਕਹਿ ਲਓ ਵੀ ਹਾਂਜੀ ਜੀ ਰੈਸਲਿੰਗ ਕਰ ਲਓ। ਮੈਂ ਕਹਿੰਦਾ ਵੀ ਜਿਹੜਾ ਬੱਚਾ ਸਮਾਰਟ ਨਹੀਂ ਗਾ, ਐਕਟਿਵ ਨਹੀਂ ਗਾ, ਜਾਂ ਪੜ੍ਹਨ 'ਚ ਨਲਾਇਕ ਆ, ਉਹ ਪਲੇਅਰ ਵੀ ਨਹੀਂ ਬਣ ਸਕਦਾ। ਕਿਉਂਕਿ ਜੇ ਉਹਨੇ ਰੈਸਲਿੰਗ ਕਰਨੀ ਆ ਤਾਂ ਉਹਨੂੰ ਉਹ ਮੈਂਟਲੀ ਤੌਰ 'ਤੇ ਮਤਲਬ ਕਿ ਸਟਰੋਂਗ ਚਾਹੀਦਾ, ਔਰ ਉਹ ਅਵੇਅਰ ਚਾਹੀਦਾ, ਹੈ ਨਾ, ਉਹ ਤੰਦਰੁਸਤ ਚਾਹੀਦਾ। ਨਾ ਕਿ ਇਹ ਨਹੀਂ ਗਾ ਵੀ ਜੇ ਉਹ ਨਲਾਇਕ ਆ, ਉਹਦਾ ਦਿਮਾਗ ਨਹੀਂ ਕੰਮ ਕਰਦਾ, ਤਾਂ ਉਹ ਪਲੇਅਰ ਬਣ ਜੂਗਾ। ਬਾਕੀ ਜਿਹੜਾ ਤੁਸੀਂ ਟੈਲੈਂਟ ਚੂਜ਼ ਦੀ ਗੱਲ ਕਰਦੇ ਹੋ, ਵੀ ਸਾਡੇ ਇੱਥੇ ਬਕਾਇਦਾ ਕੋਈ ਜ਼ਿਆਦਾ ਮਤਲਬ ਕਿ ਮੈਨੂੰ ਲੱਗਦਾ ਇੰਡੀਆ 'ਚ ਕੋਈ ਟੈਲੈਂਟ ਸਰਚ ਦਾ ਪ੍ਰੋਗਰਾਮ ਤਾਂ ਨਹੀਂ ਹੈਗਾ। ਬਿਲਕੁਲ ਬਿਲਕੁਲ, ਹੈ ਨਾ ਜੀ, ਇੱਥੇ ਤਾਂ ਟ੍ਰਾਇਲ ਐਂਡ ਐਰਰ ਆ, ਮਤਲਬ ਕਿ ਸਾਡੇ ਕੋਲ ਮਤਲਬ ਕੁਆਂਟਿਟੀ 'ਚੋਂ ਹੀ ਲਾ ਲਓ ਰਿਜ਼ਲਟ ਮਿਲ ਰਿਹਾ, ਹੈ ਨਾ। ਬਾਕੀ ਫਿਰ ਵੀ ਜੇਕਰ ਸਾਨੂੰ ਕਿਤੇ ਮੌਕਾ ਮਿਲਦਾ ਵੀ ਬਕਾਇਦਾ ਕਿਤੇ ਟ੍ਰਾਇਲ ਲੈਣ ਦਾ, ਦੂਜਾ ਅਸੀਂ ਬੱਚੇ ਦਾ ਸਭ ਤੋਂ ਪਹਿਲਾਂ ਕੋਆਰਡੀਨੇਸ਼ਨ ਵਗੈਰਾ ਜਿਹਨੂੰ ਤਾਲਮੇਲ ਕਹਿ ਦਿੰਦੇ ਹਾਂ, ਉਹ ਹੋ ਗਿਆ, ਬੈਲੈਂਸ ਹੋ ਗਿਆ, ਫਲੈਕਸੀਬਿਲਟੀ ਹੋ ਗਿਆ, ਅਜਿਲਿਟੀ ਹੋ ਗਿਆ, ਇਸ ਤਰੀਕੇ ਦੇ ਜਿਹੜੇ ਟੈਸਟ ਲੈ ਕੇ ਉਹ ਇਹਨਾਂ ਨੂੰ ਜਿਹੜਾ ਚੂਜ਼ ਕਰ ਸਕਦੇ ਹਾਂ ਬੱਚਿਆਂ ਨੂੰ। ਸਿਲੈਕਸ਼ਨ ਤੁਸੀਂ ਉਹਨਾਂ ਦੀ ਮਤਲਬ ਜਿਹੜੀ ਅਜਿਲਿਟੀ ਦੇਖ ਕੇ ਜਾਂ ਆਪਾਂ ਐਕਟਿਵਨੈਸ ਕੋਆਰਡੀਨੇਸ਼ਨ ਦੇਖ ਕੇ ਤੁਸੀਂ ਸਿਲੈਕਸ਼ਨ ਕਰ ਲੈਂਦੇ ਹੋ ਤੁਹਾਡੇ ਕੋਲ, ਮਤਲਬ ਆਪਾਂ ਕਹਿ ਦਈਏ ਵੀ ਬੱਚੇ ਹੁਣ ਲੋਕ ਕਹਿੰਦੇ ਹੋਣੇ ਯਾਰ ਅਸੀਂ ਰੈਸਲਿੰਗ 'ਚ ਪਾਉਣਾ ਬੱਚਾ, ਹਾਂਜੀ, ਹੈ ਨਾ, ਤੁਸੀਂ ਫੀਸ ਕੋਈ ਨਹੀਂ ਲੈਂਦੇ, ਫਿਰ ਇਹ ਗੌਰਮੈਂਟ ਕੋਈ ਹੈਲਪ ਨਹੀਂ ਕਰਦੀ ਹੈਗੀ, ਫਿਰ ਕੁਛ ਨਾ ਕੁਛ ਤਾਂ ਫੰਡਿੰਗ ਹੁੰਦੀ ਹੈ ਨਾ ਕਿਸੇ ਤਰੀਕੇ ਦੀ, ਉਹ ਫਿਰ ਪ੍ਰੋਸੈਸ ਕਿਵੇਂ ਚੱਲਦਾ? ਬਿਲਕੁਲ, ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸ ਰਿਹਾ ਜੀ ਵੀ ਜਿਹੜੇ ਸਾਡਾ ਇਹ ਸੈਂਟਰ ਆ, ਮੰਨ ਲਓ ਜਿਹੜਾ ਜਿੱਥੇ ਰੈਸਲਿੰਗ ਹਾਲ ਆ ਉਹ ਗੌਰਮੈਂਟ ਨੇ ਬਣਾ ਕੇ ਦਿੱਤਾ, ਜਿਹੜਾ ਰੈਸਲਿੰਗ ਮੈਟ ਆ ਉਹ ਗੌਰਮੈਂਟ ਪ੍ਰੋਵਾਈਡ ਕਰਵਾ ਰਹੀ ਆ, ਹੈ ਨਾ ਜੀ, ਜਿਹੜਾ ਮੈਂ ਆ ਗੌਰਮੈਂਟ ਇੰਪਲਾਈ ਆ, ਮੈਨੂੰ ਤਨਖਾਹ ਮਹਿਕਮਾ ਦੇ ਰਿਹਾ ਉਸ ਤਰੀਕੇ ਦਾ, ਹੈ ਨਾ। ਜਿਹੜਾ ਇਹ ਆ ਜਿਹੜਾ ਅਸੀਂ ਹੋਸਟਲ ਬਣਾਇਆ, ਇਹ ਰਲ ਮਿਲ ਕੇ ਬਣਾਇਆ ਗਿਆ, ਮਤਲਬ ਕਿ ਵੱਖ ਵੱਖ ਜਿਹੜੀਆਂ ਸੰਸਥਾਵਾਂ ਲਾ ਲਓ ਜਾਂ ਕੋਈ NRIs ਵੀ ਲਾ ਲਓ, ਉਹਨਾਂ ਤੋਂ ਹੈਲਪ ਨਾਲ, ਜਾਂ ਕੋਈ ਕਈ ਵਾਰੀ ਕੋਈ ਲੀਡਰ ਆ ਜਾਂਦਾ ਸਾਡੀ, ਉਹ ਹੈਲਪ ਕਰ ਦਿੰਦਾ ਜਿੱਦਾਂ ਬਿਲਡਿੰਗ ਬਣਾਉਣ ਲਈ ਜਾਂ ਹੋਰ ਕੰਮ ਲਈ, ਉਹ ਉਸ ਤਰੀਕੇ ਨਾਲ ਉਹ ਚਲਾ ਰਹੇ ਹਾਂ ਜੀ। ਇੰਦਰਜੀਤ ਭਾਈ, ਤੁਸੀਂ ਮੰਨਦੇ ਹੋ ਕੁਛ ਆ ਵੀ ਜਿਹੜੀ ਰੈਸਲਿੰਗ ਆ ਹੁਣ ਜ਼ੋਰ ਦੀ ਨਹੀਂ ਰਹੀ, ਦਿਮਾਗ ਦੀ ਰਹਿ ਗਈ, ਕੋਈ ਹੈ ਇਹਦੇ ਤਾਂ ਵੀ ਗੱਲਬਾਤ ਬਈ ਆਪਾਂ ਕਹਿ ਸਕਦੇ ਹਾਂ ਵੀ ਯਾਰ, ਕਿਉਂਕਿ ਪਹਿਲਾਂ ਤਾਂ ਇਹੀ ਲੋਕ ਮੰਨਦੇ ਸੀ ਵੀ ਜਿਹੜਾ ਤਕੜਾ ਜੇ ਬੱਚੇ ਨੂੰ ਕਹਿੰਦੇ ਸੀ ਵੀ ਯਾਰ ਇਹਦੀ ਮਤਲਬ ਸਕੂਲ ਵੀ ਛੱਡਦੇ ਸੀ, ਚਲੋ ਕੋਈ ਗੱਲ ਨਹੀਂ ਜੀ, ਪੁਰਾਣੇ ਬਜ਼ੁਰਗ ਤਾਂ ਇਹ ਕਹਿੰਦੇ ਸੀ ਤਕੜਾ ਹੋਣ ਲਈ ਚੱਲ ਵਿਹਲਾ ਛੱਡ ਦਿਓ ਇਹਨੂੰ, ਕੋਈ ਗੱਲ ਨਹੀਂ ਇਹ ਮੱਲ ਬਣ ਜੂ, ਇਹਨੂੰ ਮੱਲ ਬਣਾ ਦੇਵਾਂਗੇ ਜੇ ਨਹੀਂ ਕੁਛ ਕਰਦਾ, ਤਾਂ ਕੀ ਹੁਣ ਇਹ ਜ਼ੋਰ ਦੀ ਰਹਿ ਗਈ ਜਾਂ ਦਿਮਾਗ ਕਿੰਨਾ ਕੁ ਯੂਜ਼ ਹੁੰਦਾ? ਨਹੀਂ ਨਹੀਂ ਬਿਲਕੁਲ, ਮੈਂ ਤਾਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਸਾਰਾ ਕੰਮ ਦਿਮਾਗ ਨਾਲ ਹੀ ਚੱਲਣਾ ਜੀ, ਠੀਕ ਹੈ ਨਾ, ਦਿਮਾਗ ਤੋਂ ਬਿਨਾਂ ਕੁਛ ਵੀ ਨਹੀਂ ਗਾ। ਮਤਲਬ ਕਿ ਅੱਗੇ ਜਿਹੜੀਆਂ ਜਿੱਦਾਂ ਮਿੱਟੀ ਦੀ ਤੁਸੀਂ ਕੁਸ਼ਤੀ ਗੱਲ ਕੀਤੀ ਸੀ, ਬੰਦਾ ਸਾਰੀ ਦਿਹਾੜੀ ਘੁਲੀ ਜਾਂਦਾ, ਸ਼ਾਮ ਨੂੰ ਤੁਸੀਂ ਰਿਜ਼ਲਟ ਪੁੱਛ ਲੈਂਦੇ ਸੀ, ਕੀ ਕਹਿੰਦੇ ਸੀ ਬਰਾਬਰ ਹੈਗੇ ਜੀ, ਬਰਾਬਰ ਹੈ, ਪਰ ਹੁਣ ਇਸ ਤਰ੍ਹਾਂ ਨਹੀਂ ਗਾ। ਜਿਹੜੀ ਮੈਟ ਦੀ ਕੁਸ਼ਤੀ ਆ, 6 ਮਿੰਟ ਦੀ ਕੁਸ਼ਤੀ ਆ ਜੀ, ਹੁਣ ਇਹ 'ਚ ਟਾਈਮਿੰਗ ਹੋ ਗਈ, ਟਾਈਮਿੰਗ ਦੀ ਕੁਸ਼ਤੀ, ਬਿਲਕੁਲ ਬਿਲਕੁਲ, 6 ਮਿੰਟ ਦੀ ਕੁਸ਼ਤੀ ਆ, 3-3 ਮਿੰਟ ਦੇ 2 ਰਾਊਂਡ ਹੁੰਦੇ ਆ, ਉਹਦੇ ਵਿੱਚ ਹੀ ਮਤਲਬ ਕਿ ਵਿਦਇਨ ਸੈਕਿੰਡ ਦੇ ਵੀ ਕੁਛ ਹਿੱਸੇ 'ਚ ਵੀ ਬੰਦਾ ਜਿਹੜਾ ਉਹ ਟੈਕਨੀਕ ਅਪਲਾਈ ਕਰਦਾ,
दिमाग तो ही चलना, ठीक है ना। जो उन्हें वार वार उस काम की प्रैक्टिस की होंगी है ना, तो उस तरीके का वह करता भी। मैं कुल मिला के भी जी टैक्नीक आ जी हूँ मेजर इस कुश्ती रोल अदा करती है। कुल मिला के असं कह सकते हैं भी जिम्मे पहला कथन से एक के अल तो मल जिन्हें पे रहे वादे फुलदे आ, पर हूँ वो गल जी नहीं रही। जे तुम कुश्ती भी जोरदार गेमां भी करने ने तो दिमाग जोड़ा थोड़ा कोआर्डीनेट होना, बॉडी का आपस के ग्रुप ऑफ मसल का कोआर्डीनेट होना, न्यूरोमस्कुलरी तुसी कोआर्डीनेट अच्छा कर सकते हो, तो किसे जाके किसे जिहड़ी ईवेंट दे विच तुहाडा जिहड़ा रिजल्ट आ वह बहुत अच्छा हो सकता है। इंद्रजीत भाई जी, यह जी इंडिविजुअली परफॉर्मेंस है ये टीम गेम नालों वख आ, हाँ जी ये जे आप कह दिए प्लेयर किस चीज़ पर फोकस करना चाहिए वा एज ए रैसलर? बिल्कुल, पहली गल तो जी जदों जिदा साढ़े कोई भी बच्चा आता जिस तरह जो फर्क की गल की आ एक इंडिविजुअल गेम और दूसरा टीम गेम, असी बच्चे कन्वेंस कराने लिए जाना पेरेंट्स में भी कह सकते हैं भी हाँ भाई भी जी इंडिविजुअल गेम आ जो बंदा जो कल कल वाली गल है ना, जो बंदा कला ही प्रैक्टिस कर लूगा मेहनत कर लूगा तगड़ा हो जूगा। टीम गेम के मतलब सारी टीम यूनिट होगी, उन्होंने कोआर्डीनेशन होगा तो कि रिजल्ट आना। नंबर दो तो टीम गेम से होंगे तुम माड़ा भी मतलब कि जो पांच चंगे आ तो दो तीन माड़े भी चल जाएंगे। जी इंडिविजुअल गेम है इंडिविजुअल गेम के जो तगड़ा मतलब जो तगड़ा ही आ साडे नाल किसी तरह की कोई तरीके की पार्शियलिटी नहीं हो सकती, कोई धक्का नहीं हो सकता, उन्होंने कोई हरा नहीं सकता, ठीक है ना। जिहड़ा तगड़ा वो तो सामने आ जाना सारे। बिल्कुल बिल्कुल बिल्कुल, हाँ जी टीम गेमां दे विच ऑफिशिएटिंग च भी काफ़ी कुछ हो जाता। हाँ जी हाँ जी बिल्कुल सारियां। ये मेरे मन च सवाल आया एक बई कितना कितने लोग इस डाउट च ने भी यार जिहड़ी है ना ऑफिशिएटिंग आ है ना वो रैसलिंग दे विच भी कितना कितने फैक्ट करती है, भी तुसी आपां गलत जिता भी दिंदे आ कुछ इदां दा कदे हो जांदा वा जां कि नहीं? नहीं नहीं जी, इस तरीके की तुसी नहीं, मैं समझदा भी बहुत वड्डे मार्जन नाल कोई है 19-21 ते तुसी मान सकते हैं रेफरी हाथ आ, पर जिहड़ा तगड़ा रैसलर आ ठीक है ना उन्हू आई थिंक कोई भी रैफरी उन्हें नाल जो किसी तरीके की कोई पार्शियलिटी नहीं हो सकती। जिन्हें ऑलरेडी सीधा ही पॉइंट ते जित ना। हाँ जी हाँ जी, कुछ भी ला लो मतलब के इन्ना भी मान लो जे कि डाउटफुल आ उन्हें बकायदा एक नहीं दे रहा, तीन चार साढ़े अंपायर आ कोई मैच चेयरमैन आ जज आ ठीक है जी रैफरी आ ना, तो वह उस तरीके का फिर ताडे कोले भी साढ़े कोले रिव्यू लैन लिए चैलेंज हुंदा बकायदा इहदे च तुसी जे कोई ताडे नाल कोई है तो तुसी चैलेंज करके टेक्निकली हुण बहुत कुछ हो गया ना असीं टेक्निकली रिव्यू लेके कुछ ना कुछ अपने पॉइंट अपना जिहड़ा चैलेंज अपना पक्ष रख सकते हैं हां जी। सो ये सन भाई इंद्रजीत सिंह जी कोच बाबा फरीद कुश्ती खाड़ा दे, बहुत सोहनिया गल्लां बातें हुई इन्हां नाल, बहुत कुछ लोगों नूं सीखण नूं मिलेगा इस चैनल के थ्रू। सो जिहड़े लोग इंट्रस्टड ने जिन्हां ने कुछ बनाउणा किसी अपने बच्चे नूं किसी फील्ड च पाउणा चाहुंदे आ कि साडा बच्चा रिजल्ट देवे, तां काफ़ी गल्लां जिहड़ियां ने उह इत्थों सीखण नूं मिलियां कि सानूं फोकस करना चाहीदा, सानूं उत्थे ही पाउणा चाहीदा जिथे कुछ ना कुछ हो सकता होवे, टाइम वेस्ट नहीं होना चाहीदा। सो हुण साडे नाल इंद्रजीत सिंह दे सिखाए हुए इन्हां दे अगले जिहड़े अपकमिंग स्टार कह दईए इस अखाड़े दे दो साडे कोल पहलवान ने। भाई तुहाडा की नाम है जी? प्रदीप सिंह खोसा। प्रदीप सिंह खोसा, तुसी तुहाडी अचीवमेंट की है, तुसी कित्थे तक खेड के आए हो? हुण एशिया चैंपियनशिप हुई सी किर्गिस्तान च, अंडर 17 सिल्वर मैडल आया जी मेरा। अंडर 17 दे विच सिल्वर मैडल तुहाडा आया? हां जी। एशिया कप, एशियन चैंपियनशिप दे विच। अर्शदीप तुसी तुहाडी की जिहड़ी इत्थे दी अचीवमेंट की है इस खाड़े दे विच? मेरा अंडर 15 एशियन चैंपियनशिप च दो बार सिल्वर मैडल आया जी। अच्छा, हां जी। तो अर्शदीप जिस तरह तेरी फिजीक आ फिजिकली है ना आप कह दिए बड़ा है ना लम्मा चौड़ा शरीर आ, तुसी रैसलिंग दे विच आए, तुसी कोई एथलैटिक इवेंट नहीं चूज़ किया, कोई इधर किस तरह टर्निंग आ गए फिर? मेरे फैमिली भी रैसलिंग स्टार्टिंग च डैडी भी करते रहे, डैडी ने स्टार्टिंग ही की, फिर चाचा जी भी करते रहे जी। बेसिकली जेनेटिक जिवें आप कह दिए जीन्स ने जिहड़े अपने पेरेंट्स तो अगे दी अगे तुसी उन्होंने इंस्पायर होकर जिहड़ी रैसलिंग शुरू कर ली। तुसी प्रदीप जिहड़ी रैसलिंग की लाइन च क्यों आए, होर किसी गेम वल क्यों नहीं रुझान गया, क्योंकि अज तुसी 12th क्लास चो 12वीं क्लास पढ़ रहे हो, बच्चों का जिहड़ा रुझान आ वो क्रिकेट वल बास्केटबॉल वल होर गेमां इहो जिहियां ने जिहड़ियां दे विच उह जाणा चाहुंदे आ, पर तुसी इंडिविजुअली जिहड़ा ईवेंट जिहड़ा चूज़ कीता इहदे पिछे की राज़ है? मेरी भी सर फैमिली रैसलर ही सीगी पहला, पापा भी रैसलिंग करते रहे और मेरे होर भी फैमिली मैंबर रैसलिंग करते रहे।
अच्छा तुहाडे भी जेनेटिक जिहड़ा आ बेसिकली की हुंदा वा जिवें आपां कह दिंदे आ कि जिहड़ा टीचर दा बच्चा उह मोस्टली उहनूं टीचर वाली उहदी एक्सपेक्टेशन ज़्यादा हो जांदे ने। पहलवान जिहड़ा आ पहलवान आ उह सोचदा कि मेरा बच्चा अगे कोई ना कोई रैसलिंग दे विच जां किसी जिस ईवेंट नाल उहदा पेरेंट्स जुड़िया होया घर तों शुरुआत हो जांदी आ। सो असीं इन्हां दोनों प्लेयर्स दी साडियां शुभकामनावां ने, होप के इन्हां दे अगे अपकमिंग जिहड़े इन्हां दे टारगेट ने उह जरूर अचीव होण। साडे नाल भाई इंद्रजीत सिंह ने बहुत ही वधिया तरीके नाल गल्लबात कीती, सो इन्हां दा असीं थैंक्स करदे हां। साडे वल्लों पूरी दी पूरी टीम वल्लों इस जिहड़े फरीदकोट बाबा फरीद कुश्ती अखाड़े दी पूरे प्लेयर्स नूं विशेस ने, साडियां बेस्ट विशेस इन्हां दे नाल ने, और कोचिज़ दा असीं बहुत बहुत धन्नवाद करदे हां। और लास्टली असीं ये कहने कि जो साढ़े नाल ऑलरेडी फैमिली मैंबर जिहड़े साढ़े हैगे ने और जो नवे इस बार साढ़े चैनल नूं देख रहे हैं, प्लीज़ सबसक्राइब जरूर करो, लाइक करो, शेयर करो, कॉमेंट जरूर करो। साडियां कमियां पेशियां होर जिन्नियां भी असीं इस सुधार कर सकते हैं तुसीं सानूं दसणियां, इसे आस नाल इसे वेट दे विच इंतजार दे विच अगली कोई जदों साडे कोल महान शख्सियत तुहानूं मिलावांगे। तद तक लई दिओ इजाजत, जय हिंद।